ਉਹਨਾਂ ਨੇ ਤਾਂ ਬੜੀ ਰਿਸਰਚ ਕੀਤੀ ਹੈ ਸਿਕਸ ਸਟੱਡੀ ਦੇ ਬਾਰੇ। ਮੈਂ ਤਾਂ ਇੰਜੀਨੀਅਰ ਹੀ ਹੈਗਾ, ਪਰ ਮੈਂ ਐਜ਼ ਐਨ ਇੰਜੀਨੀਅਰ ਤੁਹਾਨੂੰ ਕੁਛ ਗੱਲਬਾਤਾਂ ਕਰਨਾ ਚਾਹੁੰਦਾ ਹੈ, ਜਿਹੜੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮੈਂ ਸਮਝਦਾ ਹਾਂ ਕਿ ਉਹ ਫਾਈਨੈਸਟ ਇੰਜੀਨੀਅਰ ਸੀਗੇ, ਜਿਹੜੇ ਅਸੀਂ ਸਮਝਦੇ ਹਾਂ ਇੰਜੀਨੀਅਰ, ਉਹ ਇੰਜੀਨੀਅਰਸ ਦੇ ਵੀ ਇੰਜੀਨੀਅਰ ਸੀਗੇ। ਅਤੇ ਮੈਂ ਉਸ ਸਟਾਈਲ 'ਤੇ ਬੋਲਣਾ ਚਾਹੁੰਦਾ ਕਿ ਉਹਨਾਂ ਨੇ ਕੀ ਸਾਨੂੰ ਟੈਕਨੀਕਸ ਟੂਲਸ ਦੱਸੀਆਂ, ਅਤੇ ਮੈਂ ਪੰਜਾਬੀ 'ਚ ਬੋਲ ਕੇ ਇੰਗਲਿਸ਼ ਵੀ ਬੋਲਣਾ ਚਾਹੁੰਦਾ ਕਿਉਂਕਿ ਕੁਛ ਲੋਕ ਇਸ ਤਰ੍ਹਾਂ ਇੱਥੇ ਹੈਗੇ ਆ ਜਿਹੜੇ ਸ਼ਾਇਦ ਨਾ ਸਮਝ ਸਕਣ। ਸੋ ਆਈ ਐਮ ਨੋਟ ਅ ਸਕਾਲਰ ਆਫ ਸਿੱਖ ਸਟੱਡੀਜ਼, ਆਈ ਡੋਂਟ ਹੈਵ ਅ ਪੀ ਐਚ ਡੀ ਇਨ ਸਿੱਖ ਸਟੱਡੀਜ਼, ਆਈ ਹੈਵ ਅ ਪੀ ਐਚ ਡੀ ਇਨ ਫਿਜ਼ਿਕਸ ਐਂਡ ਆਈ ਵਾਜ਼ ਅ ਪ੍ਰੋਫੈਸਰ ਆਫ ਇੰਜੀਨੀਅਰਿੰਗ ਇਨ ਯੂਨੀਵਰਸਿਟੀ ਆਫ ਮਿਸ਼ੀਗਨ ਫੋਰ 30 ਈਅਰਸ ਐਂਡ ਆਈ ਰਨ ਅ ਕੰਪਨੀ। So I want to examine Guru Gobind Singh, his life as an engineer. What engineers do is they provide tools. I will examine like what kind of tools did he give, what kind of techniques did he give, and I'm not an expert. You heard some fantastic things about his contribution to music and other dimensions, and you'll hear more. I'm holding in my hand a tool. Does everybody know what this is? Imagine your life without it. This is the most important tool that engineers have developed till now. If I have this tool, I can find the distance between Amritsar and Anandpur Sahib. I can find the traffic jams in Delhi. I can find what's going on in Rome. I can look at the museums in France. I can almost get anything I want from this tool. If you look at this tool, it's almost a miracle. Kivein ho sakda hai ki ek banda jide kol hath vich sirf ehi cheez hai, kithe vi baitha jo rickshaw driver hoye ਪੰਜਾਬ ਵਿੱਚ ਜਾਂ ਕਿਤੇ ਅਫਰੀਕਾ 'ਚ ਕੋਈ ਬੰਦਾ ਬੈਠਾ ਹੋਵੇ, ਕੋਈ ਪੁੱਛਣਾ ਚਾਹੇ ਚੀਜ਼, ਕਿਸੇ ਚੀਜ਼ ਨੂੰ ਜਾਣਨਾ ਚਾਹੇ, ਇਹਦੇ ਨਾਲ ਜਾਣ ਸਕਦਾ। ਸਪੋਜ਼ ਸਮਬਡੀ ਗੇਵ ਯੂ ਦਿਸ ਐਜ਼ ਅ ਗਿਫਟ, ਰਾਈਟ? ਸਪੋਜ਼ ਸਮਬਡੀ ਗੇਵ ਯੂ ਅ ਸਮਾਰਟਫੋਨ ਐਜ਼ ਅ ਗਿਫਟ, ਯੂ ਡਿਡਨਟ ਨੋ ਹਾਊ ਟੂ ਯੂਜ਼ ਇਟ, ਦੈਨ ਵਾਟ ਹੈਪਨਸ ਟੂ ਇਟ? ਉਹ ਕਹੇਗਾ ਕੀ ਲੱਕੜ ਦੀ ਚੀਜ਼ ਕੋਈ ਜਾਂ ਕੋਈ ਪਲਾਸਟਿਕ ਦੀ ਚੀਜ਼ ਫੜਾਤੀ ਹੈ, ਇਟਸ ਅ ਯੂਜ਼ਲੈਸ ਥਿੰਗ, ਕਿੱਥੇ ਮੈਂ ਰੱਖਾਂ ਨਾ, ਇਟ ਡਜ਼ਨਟ ਫਿੱਟ ਵੈਰੀ ਵੈਲ ਇਨ ਮਾਈ ਪਾਕਿਟ, ਫਾਲਸ ਆਊਟ, ਆਈ ਕੈਨ ਪੁੱਟ ਇਨ ਮਾਈ ਯੂ ਨੋ ਬੈਕ ਪਾਕਿਟ, ਮੇਕਸ ਅ ਬਲਜ, ਇਟਸ ਅ ਯੂਜ਼ਲੈਸ ਥਿੰਗ, ਵਾਈ ਡਿਡ ਆਈ ਗੈਟ ਦਿਸ? So Guru Sahib has given us tools. If you don't know how to use them, they're a burden. And that's what I want to talk a little bit about. And of course, the time I have, I can't describe all the things that I'm thinking of. But Guru Gobind Singh Ji has given us tools to make us something far more important than this tool. Right? So now this tool has become one of the most important tools in the world. In the business world, you can't survive without it. In the social world, if you're an entertainer, you cannot survive without smartphone. Right? It's become such an important tool. Why? Because you know how to use it, and people spend time learning how to use the apps that are in there, WhatsApp or Facebook or all kinds of things. People, it's not just a telephone, right? So it's something much more. So Guru Gobind Singh Ji has given, and he's the embodiment of all our gurus. Right? So the other gurus also are in his. Their light is also in Guru Gobind Singh. He has given us some tools. So I want you to imagine, and I don't want to describe how wonderful Guru Gobind Singh Ji was, because I'm not capable of doing that. So I can't describe that. I want you to imagine something. So main chahunga ki tusi kuch eh soch vich liao ki bada bada darbar mahal khada hai, us mahal de andar ਤਖਤ ਪਏ ਆ, ਸੱਤ ਤਖਤ ਪਏ, ਦੇ ਆਰ ਸੈਵਨ ਥਰੋਨਸ ਇਨ ਦਿਸ ਪੈਲਸ, ਹਰ ਤਖਤ ਉਸ ਕੋ ਬੜੀ ਖਾਸ ਸ਼ਖਸੀਅਤ ਬੈਠੀਆਂ ਹਨ। ਪਹਿਲਾ ਜਿਹੜਾ ਜਿਹੜਾ ਤਖਤ ਹੈ, ਜਿਹੜਾ ਥਰੋਨ, ਦ ਫਸਟ ਥਰੋਨ, ਉਹਦੇ ਸਭ ਤੋਂ ਦੁਨੀਆ ਦੇ ਉਸ ਵੱਡੇ ਤੋਂ ਵੱਡੇ ਯੋਧਾ ਬੈਠੇ ਆ, ਅਲੈਗਜ਼ੈਂਡਰ ਬੈਠਾ ਹੈ, ਚੰਗੇਜ਼ ਖਾਨ ਬੈਠਾ ਹੈ,
ਬਾਬਰ ਬੈਠਾ ਵੱਡੇ ਵੱਡੇ ਜਿਹੜੇ ਯੋਧੇ ਬੈਠੇ ਆ ਉਹਨਾਂ ਲਈ ਤਖ਼ਤ ਰੱਖਿਆ, ਜਿਹੜੇ ਜਰਨੈਲ ਹੈ, ਜਿਹੜੇ ਕਮਾਂਡਰ ਹੈ, ਸਟ੍ਰੈਟੇਜਿਸਟ ਹੈ, ਰੋਮਨ ਐਂਪਰਰਸ ਹੈ, ਟਰਕੀ ਦੇ ਐਂਪਰਰ ਹੈ, ਓਟੋਮਨ ਐਂਪਾਇਰ ਦੇ ਐਂਪਰਰ ਹੈ, ਉਹ ਬੈਠੇ ਹੈ। ਇੱਕ ਦੂਸਰੇ ਪਾਸੇ ਜਿਹੜਾ ਤਖ਼ਤ ਲੱਗਿਆ ਹੋਇਆ ਹੈ ਉਹਦੇ ਸਭ ਤੋਂ ਵੱਡੇ ਜਿਹੜੇ ਮਹਾਨ ਸੰਤ, ਜਿਹੜੇ ਪੈਗੰਬਰ, ਜੀਸਸ ਕ੍ਰਾਈਸਟ, ਬੁੱਧਾ, ਮਹਾਵੀਰ, ਇਸ ਤਰ੍ਹਾਂ ਦੇ ਸ਼ਖਸ ਬੈਠੇ ਹੋਏ ਹਨ। ਇੱਕ ਸਭ ਤਖ਼ਤ ਹੈ, ਇੱਕ ਹੋਰ ਤਖ਼ਤ ਹੈ ਜਿਹਦੇ ਵਿੱਚ ਮਹਾਂਕਵੀ ਬੈਠੇ ਹੋਏ, ਸ਼ੇਕਸਪੀਅਰ ਬੈਠਾ ਹੋਇਆ, ਮਿਊਜ਼ੀਸ਼ੀਅਨ ਬੈਠੇ ਹੋਏ ਆ, ਟੈਗੋਰ ਬੈਠਾ ਹੋਇਆ, ਵੱਡੇ ਵੱਡੇ ਜਿਹੜੇ ਸ਼ਖਸ ਜਿਹੜੇ ਮਿਊਜ਼ਿਕ, ਲਿਟਰੇਚਰ, ਲੈਂਗੁਏਜਿਸ ਦੇ ਮਾਹਿਰ ਸੀਗੇ, ਆਪਣੀ ਬੜੇ ਕਮਾਲ ਦੀ ਉਹਨਾਂ ਨੇ ਲੈਂਗੁਏਜ ਲਿਖੀਆਂ, ਪੋਇਟਰੀਜ਼ ਲਿਖੀਆਂ, ਉਹ ਬੈਠੇ ਹੋਏ। ਇੱਕ ਹੋਰ ਤਖ਼ਤ ਹੈ ਜਿੱਥੇ ਸਭ ਤੋਂ ਵੱਡੇ ਜਿਹੜੇ ਕ੍ਰੀਏਟਿਵਸ ਹੈਗੇ, ਜਿਹੜੇ ਇਨਵੈਂਟਰਸ ਹੈ, ਜਿਨ੍ਹਾਂ ਨੇ ਉਹ ਚੀਜ਼ਾਂ ਸੋਚੀਆਂ, ਦਿਮਾਗ 'ਚ ਆ ਹੀ ਨਹੀਂ ਸਕਦੀਆਂ ਸੀਗੀਆਂ, ਸਾਰੀ ਦੁਨੀਆ ਇੱਥੇ ਖੇਡਦੀ ਸੀ, ਉਹ ਇੱਥੇ ਖੇਡਦੇ ਸੀ, ਉਹ ਸ਼ਖਸ ਬੈਠੇ, ਜਿਵੇਂ ਐਡੀਸਨ ਬੈਠਾ, ਸਟੀਵ ਜੋਬਸ ਬੈਠਾ, ਸਟੀਵ ਜੋਬਸ ਨੇ ਬਣਾਇਆ, ਸਟੀਵ ਜੋਬਸ ਬੈਠਾ, ਬਿਲ ਗੇਟਸ ਬੈਠਾ, ਜਿਹੜੇ ਇਨਵੈਂਟਰ ਹੈ, ਜਿਨ੍ਹਾਂ ਨੇ ਐਸੀਆਂ ਦੀਆਂ ਚੀਜ਼ਾਂ ਸੋਚੀਆਂ ਜਿਹੜੀਆਂ ਕਿ ਉਸ ਤੋਂ ਪਹਿਲਾਂ ਬੰਦਾ ਸੋਚ ਹੀ ਨਹੀਂ ਸਕਦਾ ਸੀ, ਉਹ ਬੈਠੇ। ਇੱਕ ਹੋਰ ਤੱਕ ਲੱਗਿਆ ਜਿਹੜੇ ਬੜੇ ਵੱਡੇ, ਜਿਹੜੇ ਜਿਨ੍ਹਾਂ ਨੇ ਸਮਾਜ ਲਈ ਕੁਰਬਾਨੀਆਂ ਕੀਤੀਆਂ, ਦੁਨੀਆਂ ਨੂੰ ਬਦਲ ਦਿੱਤਾ, ਹਿਊਮਨ ਰਾਈਟਸ ਦੇ ਜਿਹੜੇ ਲੋਕ ਹੈ, ਜਿਹੜੀ ਵੁਮੈਨਸ ਰਾਈਟਸ ਦੇ ਜਿਹੜੇ ਲੋਕ ਹੈ, ਉਹ ਬੈਠੇ ਹੈ। ਔਰ ਇੱਕ ਹੋਰ ਜਿਹੜੇ ਤੱਕ ਲੱਗਿਆ ਜਿੱਥੇ ਬੜੇ ਵੱਡੇ ਤਪੱਸਵੀ ਬੈਠੇ ਹੈ, ਜਿਨ੍ਹਾਂ ਨੇ ਯੋਗਾ ਕੀਤਾ, ਤਪੱਸਿਆ ਕੀਤੀ, ਇੱਕ ਇੱਕ ਦਾਣੇ ਨਾਲ ਹੀ ਸਾਰਾ ਦਿਨ ਗੁਜ਼ਾਰਿਆ, ਉਹ ਬੈਠੇ, ਜਿਨ੍ਹਾਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਜਿਹੜੇ ਕੁਰਬਾਨੀਆਂ ਕਰਨ ਵਾਲੇ ਬੈਠੇ। ਇੱਕ ਤਖ਼ਤ ਬਚਿਆ, ਉਸ 'ਤੇ ਸਾਡੇ ਗੁਰੂ ਬੈਠੇ, ਉਹ ਤਖ਼ਤ ਉਹਨਾਂ ਲਈ ਜਿਨ੍ਹਾਂ ਕੋਲ ਸਾਰੀਆਂ ਹੀ ਖੂਬੀਆਂ ਸੀ। ਅਤੇ ਹੁਣ ਬੰਦਾ ਸੋਚਦਾ ਹੈ ਕਿ ਉਸ ਜਿਨ੍ਹਾਂ ਨੇ ਇਕੋਨਮਿਸਟ ਵੀ ਸੀਗੇ, ਸੁਣਿਆ ਸੀ ਉਹਨਾਂ ਦੀ ਕੀ ਉਹਨਾਂ ਦੀ ਮਹਾਨਤਾ ਸੀਗੀ, ਅਤੇ ਮੇਰੇ 'ਚ ਖਿਆਲ 'ਚ ਇਹ ਆਉਂਦਾ ਹੈ ਕਿ ਕਿਵੇਂ ਉਹਨਾਂ ਨੇ ਕੀਤਾ, ਕਿਵੇਂ ਇੰਨੀਆਂ ਭਾਸ਼ਾ ਸਿੱਖੀਆਂ। ਦੇਖੋ ਜੀ, ਕਹਿੰਦੇ ਕਿ 9 ਭਾਸ਼ਾ 'ਚ ਉਹਨਾਂ ਨੂੰ 9 ਲੈਂਗੁਏਜ ਉਹਨਾਂ ਨੂੰ ਸਮਝ ਸੀਗੀਆਂ, ਕਿਵੇਂ ਸਿੱਖੀਆਂ, ਕੋਈ ਇਹ ਤਾਂ ਨਹੀਂ ਕਿ ਉਹਨਾਂ ਦੀ ਉਮਰ 100 ਸਾਲ ਦੀ ਸੀ, 150 ਸਾਲ ਦੀ ਸੀ, 42 ਸਾਲ ਦੀ ਉਮਰ 'ਚ ਗੁਜ਼ਰ ਗਏ। ਮੈਂ ਹੁਣ 63 ਸਾਲ ਦਾ, ਅਤੇ ਮੈਨੂੰ 2-3 ਭਾਸ਼ਾ ਆਉਂਦੀਆਂ, ਅਤੇ ਉਸ ਤੋਂ ਇਲਾਵਾ ਸ਼ਸਤਰ ਵਿੱਦਿਆ ਇੰਨੀ ਉਹਨਾਂ ਨੇ ਕਮਾਲ ਦੀ, ਕਿਵੇਂ ਸਿੱਖੇ ਸ਼ਸਤਰ, ਇੰਨੇ ਸਮਝਣੇ, ਚਲਾਉਣੇ, ਸਟ੍ਰੈਟਜੀ, ਵਾਰ ਸਟ੍ਰੈਟਜੀ ਅਸੀਂ ਸੁਣਿਆ ਕਿੰਨਾ ਉਹਨਾਂ ਨੇ ਕੀਤਾ। ਜਦੋਂ ਅਸੀਂ ਸੋਚਦੇ ਹਾਂ ਕਿ ਉਹਨਾਂ ਦੀ ਕਵਿਤਾ, ਗੁਰਮਤਿ ਸੰਗੀਤ ਦੇ ਬਾਰੇ ਅਸੀਂ ਸੁਣਿਆ, ਕਿਵੇਂ ਬੰਦੇ ਨੇ ਕਰ ਲਿਆ ਸਾਰਾ ਕੁਛ, ਅਸੀਂ ਕਹਿ ਸਕਦੇ ਉਹ ਖਾਸ ਸੀਗੇ, ਉਹ ਜ਼ਰੂਰ ਖਾਸ ਸੀਗੇ, ਪਰ ਉਹਨਾਂ ਕੋਈ ਤਰਕੀਬ ਹੋਏਗੀ, ਉਹ ਜਿਵੇਂ ਆਪਣਾ ਜਿਸ ਤਰੀਕੇ ਨਾਲ ਚੀਜ਼ਾਂ ਸਿੱਖਦੇ ਸੀਗੇ, ਉਹ ਖਾਸ ਤਰਕੀਬ ਹੋਏਗੀ, ਜਿਹੜੀ ਕਿ ਇਸ ਛੋਟੀ ਉਮਰ 'ਚ ਹੀ, ਕਿਉਂਕਿ 42 ਸਾਲ ਦਾ ਲਾਈਫ ਕਿੰਨੀ ਛੋਟੀ ਹੈ, ਇਹ ਸਾਰਾ ਕੁਛ ਕਿਵੇਂ ਕਰ ਗਏ। ਉਹਦੇ 'ਚ ਮੇਰਾ ਬੜਾ ਇੰਟਰਸਟ ਹੈ, ਔਰ ਮੇਰੇ ਖਿਆਲ ਮੈਂ ਚਾਹੁੰਦਾ ਕਿ ਤੁਹਾਡਾ ਵੀ ਸ਼ਾਇਦ ਇੰਟਰਸਟ ਹੋਏ, ਕਿਉਂਕਿ ਅਸੀਂ ਇਹ ਨਹੀਂ ਸਿਰਫ ਸਮਝਣਾ ਚਾਹੁੰਦੇ ਕਿ ਉਹ ਕਰ ਗਏ ਅਤੇ ਹੁਣ ਅਸੀਂ ਉਹਨੂੰ ਐਡਮਾਇਰ ਹੀ ਕਰੀਏ, ਸਾਡਾ ਇਹ ਵੀ ਫਰਜ਼ ਬਣਦਾ ਹੈ ਉਹ ਕਰ ਗਏ ਅਤੇ ਅਸੀਂ ਵੀ ਕਰੀਏ, ਕਿਉਂਕਿ ਉਹਨਾਂ ਨੇ ਕੀ ਨਮੂਨਾ ਦਿਖਾਇਆ, ਮਾਡਲ ਕੀ ਦਿਖਾਇਆ ਕਿ ਜਿਹੜੇ ਸਿੱਖ ਹੈ ਉਹ ਸਾਰਾ ਕੁਛ ਕਰ ਸਕਦਾ, ਜਿਹੜੇ ਸਾਰੇ ਤਖ਼ਤ ਮੈਂ ਦਿਖਾਏ ਆ, ਜਿਹੜੇ ਕਿ ਸ਼ਸਤਰ ਵਿੱਦਿਆ ਵੀ ਸਿੱਖ ਸਕਦੇ ਹਾਂ। ਅਸੀਂ ਕਹੀਏ ਵੀ ਮੈਂ ਤਾਂ ਡਾਕਟਰ ਹਾਂ, ਮੈਨੂੰ ਕੀ ਲੋੜ ਹੈ ਗੱਤਕਾ ਸਿੱਖਣ ਦੀ ਜਾਂ ਤਲਵਾਰ 'ਚ ਸਿੱਖਣ ਦੀ, ਕੀ ਲੋੜ ਹੈ। ਗੁਰੂ ਸਾਹਿਬ ਵੀ ਸੋਚ ਸਕਦੇ ਸੀ ਮੈਂ ਤਾਂ ਬਈ ਇੱਕ ਰੂਹਾਨੀ ਲਾਈਫ ਜਿੰਨਾ, ਮੈਨੂੰ ਕੀ ਲੋੜ ਹੈ ਤਲਵਾਰਾਂ ਚਲਾਉਣੀਆਂ ਜਾਂ ਕਰਨਾ, ਮੈਨੂੰ ਕੀ ਲੋੜ ਹੈ ਗੁਰਮਤਿ ਸੰਗੀਤ ਸਿੱਖਣ ਦੀ, ਵੀ ਮੈਂ ਤਾਂ ਬਈ ਮਤਲਬ ਗੁਰੂ ਹਾਂ, ਜਾਂ ਮੈਨੂੰ ਕੀ ਲੋੜ ਹੈ ਕਿ ਮੈਂ ਸਮਾਜ ਲਈ ਇੰਨੀ ਕੁਰਬਾਨੀ ਕਰਾਂ, ਆਪਣੇ ਬੱਚੇ ਵੀ ਛੱਡਾਂ, ਸਾਰਾ ਕੁਛ ਕਰਾਂ, ਮੈਨੂੰ ਕੀ ਲੋੜ ਹੈ ਕਿ ਮੈਂ ਇੰਨੀ, ਜਿਵੇਂ ਮਿੱਤਰ ਪਰਿਆ ਪਿਆਰਿਆਂ ਦੀ ਗੱਲ ਕੀਤੀ ਹੈ, ਇੰਨੀ
ਹਾਰਡ ਲਾਈਫ ਮੈਂ ਲੀਡ ਕਰਾਂ, ਕੀ ਲੋੜ ਹੈ? ਮੈਂ ਇੰਜੀਨੀਅਰ ਹਾਂ, ਮੈਂ ਵੀ ਸੋਚਦਾ ਕਿ ਇੰਜੀਨੀਅਰਿੰਗ ਕਰੋ, ਹੋਰ ਕਰਨ ਦੀ ਕੀ ਲੋੜ ਹੈ? ਪਰ ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਜਿਹੜਾ ਸਿੱਖ ਹੈ ਉਹਨੂੰ ਸਭ ਕੁਛ ਕਰਨ ਦੀ ਲੋੜ ਹੈ, ਤਾਂ ਹੀ ਉਹ ਸਿੱਖ ਹੈ। ਉਹ ਕਿਵੇਂ ਹੋ ਸਕਦਾ? ਹੁਣ ਅਸੀਂ ਸੋਚਦੇ ਹਾਂ ਕਿ ਗੁਰੂ ਸਾਹਿਬ ਵਿੱਚ ਕਿੰਨੀ ਜ਼ਿਆਦਾ ਉਹ ਦਿਲਚਸਪੀ ਹੋਏਗੀ ਚੀਜ਼ਾਂ ਨੂੰ ਸਿੱਖਣ ਦੀ। ਉਹ ਅਸਲੀ ਸਿੱਖ ਸੀਗੇ, ਕਿਉਂਕਿ ਸਿੱਖ ਉਹੀ ਸਿੱਖ ਹੈ ਜਿਹੜਾ ਕੋਈ ਸਿੱਖਣ ਦੀ ਚਾਹ ਹੋਏ। ਅਤੇ ਅਗਰ ਸਾਨੂੰ ਸ਼ਸਤਰ ਵਿੱਦਿਆ ਦੀ ਚਾਹ ਹੈ ਤਾਂ ਸਿੱਖ ਲਾਂਗੇ, ਅਗਰ ਗੁਰਬਾਣੀ ਦੀ ਸਾਹ ਹੈ ਤਾਂ ਸਿੱਖ ਲਾਂਗੇ, ਗੁਰਮਤਿ ਸੰਗੀਤ ਦੀ ਚਾਹ ਹੈ ਸਿੱਖ ਲਾਂਗੇ। ਕੋਈ ਇਹ ਨਹੀਂ ਕਿ ਉਹਨਾਂ ਕੋਲ 24 ਘੰਟੇ ਸਿੱਖ, ਸਾਨੂੰ ਵੀ 24 ਘੰਟੇ। ਅਤੇ ਉਸ ਦੇ ਬਾਰੇ ਅਸੀਂ ਕਈ ਵਾਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਹਾਂ ਸੰਤ ਸਿਪਾਹੀ, ਕਿ ਮੈਂ ਸੋਚਦਾ ਕਿ ਸਾਨੂੰ ਚਾਹੀਦਾ ਕਿ ਕੋਈ ਹੋਰ ਸ਼ਬਦ ਅਸੀਂ ਕੱਢੀਏ, ਕਿਉਂਕਿ ਸੰਤ ਸਿਪਾਹੀ ਤਾਂ ਸਿਰਫ ਦੋ ਹੀ ਤਖ਼ਤ ਬਣੇ ਨਾ, ਉਹ ਸਾਰੇ ਤਖ਼ਤਾਂ ਦੇ ਮਾਲਕ ਸੀਗੇ, ਉਹ ਹਰ ਮੈਦਾਨ ਦੀ ਉਹਨਾਂ ਨੇ ਫਤਿਹ ਕੀਤੀ। ਅਤੇ ਇੱਕ ਤਾਂ ਜਿਹੜੇ ਤੁਸੀਂ ਜਿਹੜੇ ਲਿੰਗੁਇਸਟ ਹੋ, ਬੜੇ ਜਿਹੜੇ ਤੁਸੀਂ ਜਿਹੜੀ ਰਿਸਰਚ ਕਰੋ, ਮੇਰੀ ਤਾਂ ਇੰਨੀ ਸਮਝ ਨਹੀਂ ਹੈ, ਕੋਈ ਐਸਾ ਉਹਨਾਂ ਨੂੰ ਡਿਸਕ੍ਰਿਪਸ਼ਨ ਚਾਹੀਦੀ ਹੈ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਨਾ ਕਿ ਚੀਜ਼ ਐਸੀ ਆਉਂਦੀ ਹੈ ਕਿ ਕੋਈ ਨਵਾਂ ਲਫ਼ਜ਼ ਯੂਜ਼ ਕਰਨਾ ਪੈਂਦਾ ਹੈ। ਹੁਣ ਮੈਂ ਪੜ੍ਹ ਰਿਹਾ ਸੀਗਾ ਕਿ ਇੱਕ ਨਵਾਂ ਲਫ਼ਜ਼ ਆਕਸਫੋਰਡ ਡਿਕਸ਼ਨਰੀ 'ਚ ਐਂਟਰ ਹੋਇਆ, ਬ੍ਰੈਕਸਿਟ। ਬ੍ਰੈਕਸਿਟ ਐਂਟਰ ਹੋ ਗਿਆ ਕਿਉਂਕਿ ਉਹ ਚੀਜ਼ ਹੀ ਐਸੀ ਸੀ ਕਿ ਨਵਾਂ ਲਫ਼ਜ਼ ਲੱਭਣ ਦੀ ਲੋੜ ਸੀ। ਅਤੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਐਸੀ ਹੈ ਕਿ ਸਾਨੂੰ, ਕਿਉਂਕਿ ਸੰਤ ਸਿਪਾਹੀ ਵੀ ਠੀਕ ਹੈ, ਸੇਂਟ ਸੋਲਜਰ ਵੀ ਠੀਕ ਹੈ, ਪਰ ਉਹ ਪੂਰੀ ਉਹਨਾਂ ਦੀ ਡਿਸਕ੍ਰਿਪਸ਼ਨ ਨਹੀਂ। ਉਹਨਾਂ ਦੀ ਜਿਹੜੀ ਡਿਸਕ੍ਰਿਪਸ਼ਨ ਹੈ ਉਹ ਐਸੀ ਹੈ ਕਿ ਉਹ ਹਰ ਮਲਟੀ ਡਾਇਮੈਂਸ਼ਨ ਵਿੱਚ ਗਏ ਹੈ, ਔਰ ਉਹਨਾਂ ਨੇ ਜਿਹੜੇ ਟੂਲ ਸਾਨੂੰ ਦਿੱਤੇ ਹੈ, ਟੂਲ ਸਾਡੇ ਕੋਲ ਹੈਗੇ ਹੈ, ਜਿਵੇਂ ਇਹ ਟੂਲ ਹੈ ਅਸੀਂ ਇਸਤੇਮਾਲ ਨਾ ਕਰੀਏ ਹੋਰ ਗੱਲ ਹੈ, ਅਗਰ ਮੈਨੂੰ ਇਹ ਚਲਾਉਣਾ ਨਾ ਆਏ, ਖੋਲ੍ਹਣਾ ਹੀ ਨਾ ਆਏ, ਸਾਡਾ ਪਾਸਵਰਡ ਹੀ ਭੁੱਲ ਜਾਏ ਕਿਵੇਂ ਮੈਂ ਐਂਟਰ ਕਰਾਂ, ਫਿਰ ਇਹ ਯੂਜ਼ਲੈਸ ਹੈ, ਬਸ ਸੋਟੀ ਦਾ ਵੀ ਕੰਮ ਨਹੀਂ ਕਰ ਸਕਦਾ, ਹਥੌੜੀ ਦਾ ਵੀ ਕੰਮ ਨਹੀਂ ਕਰ ਸਕਦਾ। ਸੋ ਟੂਲ ਸਾਨੂੰ ਸਭ ਤੋਂ ਵੱਡਾ ਜਿਹੜਾ ਸਾਨੂੰ ਔਜ਼ਾਰ ਦਿੱਤਾ, ਜਿਹੜੇ ਟੂਲ ਦਿੱਤੇ ਹੈ, ਉਹ ਗੁਰੂ ਗ੍ਰੰਥ ਸਾਹਿਬ ਹੈ, ਜਿਹਦਾ ਮੁਕਾਬਲਾ ਹੀ ਨਹੀਂ ਹੋ ਸਕਦਾ। ਉਹਨੂੰ ਹੁਣ ਯੂਜ਼ ਕਿਵੇਂ ਕਰੀਏ? ਯੂਜ਼ ਇਸ ਕਰਕੇ ਨਹੀਂ ਕਿ ਬਈ ਅਸੀਂ ਸਿੱਖ ਪੂਰੇ ਕਿਵੇਂ ਬਣੀਏ, ਹਰ ਡਾਇਮੈਂਸ਼ਨ 'ਚ ਕਿਵੇਂ ਫੈਲੀਏ, ਉਹਦੇ ਲਈ ਕਿਵੇਂ ਯੂਜ਼ ਕਰੀਏ। ਦੂਸਰੇ ਜਿਹੜੇ ਟੂਲ ਦਿੱਤੇ ਹੈ, ਜਿਹੜੇ ਵਾਈਸ ਚਾਂਸਲਰ ਡਿਸਕ੍ਰਾਈਬ ਕਰ ਰਹੇ ਸੀਗੇ, ਅਤੇ ਮੈਨੂੰ ਇੱਕ ਖਿਆਲ ਆਇਆ ਕਿ ਉਹ ਐਕਚੁਲੀ ਨਾ ਉਸ ਤੋਂ ਵੀ ਇੱਕ ਹੋਰ ਚੀਜ਼ ਜਿਹੜੀ ਸੀ ਖੂਬੀ ਨਹੀਂ ਕੀਤੀ, ਉਹ ਬੜੇ ਵੱਡੇ ਫੈਸ਼ਨ ਡਿਜ਼ਾਇਨਰ ਵੀ ਸੀਗੇ। ਦੇਖੋ ਨਾ ਉਹਨਾਂ ਨੇ ਕੀ ਸਾਨੂੰ ਬਾਲਾਂ ਦਿੱਤਾ ਹੈ, ਇਹ ਕੋਈ ਫੈਸ਼ਨ ਡਿਜ਼ਾਇਨਰ ਹੀ ਹੋਏਗਾ, ਜਿਵੇਂ ਅਸੀਂ ਫੈਸ਼ਨ ਕਹਿੰਦੇ, ਫੈਸ਼ਨ ਡਿਜ਼ਾਇਨਰ ਕੌਣ ਹੈ? ਫੈਸ਼ਨ ਡਿਜ਼ਾਇਨਰ ਜਿਵੇਂ ਨਿਊਯਾਰਕ ਦਾ ਕੋਈ, ਫਰਾਂਸ ਦਾ ਹੋ ਗਿਆ, ਕੋਈ ਹੋ ਗਿਆ, ਉਹਨਾਂ ਨੇ ਸਾਨੂੰ ਕੀ ਬਾਲਾਂ ਦਿੱਤਾ? ਉਹਦਾ ਕੋਈ ਮੁਕਾਬਲਾ ਨਹੀਂ, ਕਿ ਉਹ ਜਿਹੜੀ ਕ੍ਰੀਏਟਿਵ ਉਹਨਾਂ ਦੀ ਐਨਰਜੀ ਸੀ ਹਰ ਪਾਸੇ ਚੱਲੀ ਹੈ, ਕਿ ਅਸੀਂ ਸਾਨੂੰ ਜਿਹੜੀ ਦਸਤਾਰ ਦਿੱਤੀ ਹੈ, ਸਾਡਾ ਬਾਣਾ ਦਿੱਤਾ ਹੈ, ਉਹ ਯੂਨੀਕ ਹੈ, ਅਤੇ ਹਰ ਸਾਈਡ ਵਿੱਚ ਉਹਨਾਂ ਦੀ ਕ੍ਰੀਏਟਿਵਿਟੀ ਅਸੀਂ ਮਹਿਸੂਸ ਕਰਦੇ ਹਾਂ। ਅਤੇ ਜਿਹੜੇ ਟੂਲਸ ਹੈ ਉਹਦੇ 'ਚ ਸਾਨੂੰ ਗੌਰ ਕਰਨਾ ਚਾਹੀਦਾ ਕਿ ਵੀ ਇਸ ਉਮਰ 'ਚ ਉਹ ਕਿਵੇਂ ਉਹਨਾਂ ਨੇ 8-9 ਲੈਂਗੁਏਜ ਸਿੱਖ ਲਈਆਂ, ਕਿਵੇਂ ਉਹਨਾਂ ਨੇ ਸ਼ਸਤਰ ਵਿੱਦਿਆ ਸਿੱਖ ਲਈ, ਕਿਵੇਂ ਉਹਨਾਂ ਨੇ ਕਵਿਤਾ ਸਿੱਖ ਲਈ, ਕਿਵੇਂ ਕੀਤਾ ਸਾਰਾ ਕੁਝ, ਕੀ ਉਹਨਾਂ ਦੇ ਟੂਲਸ ਸੀਗੇ। ਅਤੇ ਸਭ ਤੋਂ ਵੱਡਾ ਸੀਗਾ ਕਿ ਉਹਨਾਂ ਕੋਲ ਖਾਹਿਸ਼ ਸੀਗੀ, ਡਿਜ਼ਾਇਰ ਸੀਗੀ, ਕੋਈ ਵੀ ਚੀਜ਼ ਤੁਸੀਂ ਸਿੱਖਣਾ ਚਾਹੋਗੇ, ਡਿਜ਼ਾਇਰ ਹੀ ਨਾ ਹੋ ਫਿਰ ਕੀ ਕਰੋ। ਦੂਸਰਾ, ਉਹਨਾਂ ਨੇ ਜ਼ਰੂਰ ਕੋਈ ਐਸੀ ਤਰਕੀਬ ਲੱਭੀ ਹੋਏਗੀ ਜਿਹੜੀ ਕਿ ਜਿਵੇਂ ਅਗਰ ਉਹ ਕੋਈ ਚੀਜ਼ ਸਿੱਖਣਾ ਚਾਹੁੰਦੇ ਸੀ, ਬੜੀ ਜਲਦੀ ਸਿੱਖਣ ਦੀ ਉਹਨਾਂ ਕੋਲ ਕੋਈ ਐਸਾ ਹੋਏਗਾ, ਜਿਹੜੀ ਕੋਨਸਨਟ੍ਰੇਸ਼ਨ ਉਹਨਾਂ ਦੀ ਸੀਗੀ ਉਹ ਐਸੀ ਹੋਏਗੀ ਕਿ ਵੀ ਅਗਰ ਕੋਈ, ਜਿਵੇਂ ਮੈਂ ਹੁਣ ਸਪੈਨਿਸ਼ ਸਿੱਖਣ ਦੀ ਕੋਸ਼ਿਸ਼ ਕਰ ਰਿਹਾ, ਬੜੀ ਹਾਲਾਂਕਿ ਇੰਨੇ ਸਾਰੇ ਲੋਕ ਸਪੈਨਿਸ਼ ਵੀ ਸਿੱਖਦੇ ਆ, ਤਾਂ ਮੈਂ ਸਿੱਖਣ ਦੀ ਕੋਸ਼ਿਸ਼ ਕਰ ਰਿਹਾ, ਅਤੇ ਕਾਫੀ ਔਖੀ ਹੈ। ਜਾਂ ਕੋਈ ਮੈਂ ਕੋਸ਼ਿਸ਼ ਕਰ ਰਿਹਾ ਗੁਰਮਤਿ ਸੰਗੀਤ ਥੋੜ੍ਹਾ ਸਿੱਖਾਂ, ਅਗਰ ਚਾਹ ਹੀ ਨਾ ਹੋਏ ਤਾਂ ਫਿਰ ਕਿਵੇਂ ਸਿੱਖੇ? ਸੋ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਲਾਈਫ ਦਾ ਜਿਹੜਾ ਮੈਂ ਐਜ਼ ਇੰਜੀਨੀਅਰ ਕਹਿਣਾ ਚਾਹੁੰਦਾ,
ਕਿ ਉਹਨਾਂ ਨੇ ਸਾਨੂੰ ਐਜ਼ ਅ ਮਾਡਲ ਦੱਸਿਆ ਕਿ ਵੀ ਤੁਸੀਂ ਸਾਰੀ ਇਹ ਚੀਜ਼ਾਂ ਐਕੁਆਇਰ ਕਰ ਸਕਦੇ ਹੋ। ਇਹ ਨਹੀਂ ਕਿ ਅਸੀਂ ਕਹੀਏ ਕਿ ਵੀ ਮੈਂ ਤਾਂ ਡਾਕਟਰ ਹਾਂ, ਮੇਰੇ ਕੋਲ ਟਾਈਮ ਹੀ ਨਹੀਂ ਹੈ, ਉਹ ਗਲਤ ਹੈ ਗੱਲ। ਜਾਂ ਮੈਂ ਇੰਜੀਨੀਅਰ ਹਾਂ, ਮੇਰੇ ਕੋਲ ਕਿੱਥੇ ਟਾਈਮ ਹੈ, ਨਾਲੇ ਮੇਰੇ ਕੋਲ ਲੋੜ ਵੀ ਨਹੀਂ ਹੈ। ਸੋ ਸਭ ਤੋਂ ਵੱਡੀ ਤਾਂ ਪਹਿਲਾਂ ਅਸੀਂ ਰੈਕਗਨਾਈਜ਼ ਕਰੀਏ ਸਿੱਖਾਂ ਨੂੰ, ਜਿਹੜਾ ਸਿੱਖ ਹੈ ਉਹ ਇਹ ਸਾਰੀ ਜਗ੍ਹਾ ਹੀ ਅਗਰ ਕਰੇ ਤਾਂ ਹੀ ਉਹ ਸਿੱਖ ਹੈ, ਕਿਉਂਕਿ ਸਿੱਖ ਦਾ ਮਤਲਬ ਹੀ ਸਟੂਡੈਂਟ ਹੈ। ਅਗਰ ਸਵੇਰੇ ਅਸੀਂ ਉੱਠੀਏ, ਸ਼ਾਮ ਨੂੰ ਅਸੀਂ ਸੋਈਏ, ਅਸੀਂ ਕਹੀਏ ਕਿ ਅਸੀਂ ਕੀ ਸਿੱਖਿਆ ਅੱਜ, ਕੁਛ ਵੀ ਨਹੀਂ ਸਿੱਖਿਆ, ਤਾਂ ਫਿਰ ਕੀ ਫਾਇਦਾ ਉਸ ਦਿਨ ਦਾ। ਸੋ ਉਹ ਮੈਂ ਅਰਜ਼ ਕਰਾਂ, ਕਿਉਂਕਿ ਮੈਂ ਇਸ 'ਤੇ ਇੱਕ ਸਕੋਲਰ ਨਹੀਂ ਹੈ, ਮੈਂ ਨਹੀਂ ਦੱਸ ਸਕਦਾ ਕਿ ਕਿਹੜੇ ਉਹਨਾਂ ਨੇ ਰਾਗ ਵਿੱਚ ਗਾਇਆ ਔਰ ਉਹਨਾਂ ਦੇ ਟੂਲ ਸੀਗੇ ਐਜ਼ ਐਗਜ਼ਾਮਪਲ। ਕਿਉਂਕਿ ਅਗਰ ਅਸੀਂ ਮਿਥੋਲੋਜੀ ਵਿੱਚ ਵੀ ਦੇਖੀਏ ਤਾਂ ਮਿਥੋਲੋਜੀ ਵੀ ਬੰਦਾ ਕੋਈ ਐਸਾ ਨਹੀਂ ਆਉਂਦਾ ਜਿਹਦੇ ਕੋਲ ਸਾਰੇ ਐਸ ਖੂਬੀਆਂ ਸੀ, ਕਿਉਂਕਿ ਬੰਦਾ ਸੋਚਦਾ ਵੀ ਮਿਥੋਲੋਜੀ ਵਿੱਚ ਜਿਹੜੀ ਚੀਜ਼ ਪਾਈ ਹੈ ਜਾਂ ਸੋਚ ਵਿੱਚ ਕੋਈ ਚੀਜ਼ ਪਾਈ ਹੈ ਉਹ ਪੋਸੀਬਲ ਤਾਂ ਹੋਏ ਤਾਂ ਹੀ ਪਾਈ ਹੈ ਨਾ। ਅਤੇ ਉਹਨਾਂ ਨੇ ਦਿਖਾਇਆ ਕਿ ਵੀ ਅਸੀਂ ਪੋਸੀਬਲ ਹੈ, ਇੱਕ ਬੰਦਾ ਐਸਾ ਹੋ ਸਕਦਾ ਹੈ ਜਿਹੜੇ ਕਿ ਸਾਰੀ ਜਗ੍ਹਾ। ਇਕੋਨੋਮਿਸਟ ਵੀ ਸੀਗੇ, ਉਹਨਾਂ ਨੇ ਸਮਾਜਿਕ ਸੇਵਾ ਵੀ ਕੀਤੀ ਅਤੇ ਹਰ ਜਗ੍ਹਾ ਜਿਵੇਂ ਕਹਿੰਦੇ ਹਰ ਮੈਦਾਨ ਉਹਨੇ ਫਤਿਹ ਕੀਤਾ ਹੌਲੇ ਹੌਲੇ। ਪਰ ਪਹਿਲੀ ਗੱਲ ਇਹਨੇ ਕਿ ਅਸੀਂ ਚਾਹੀਏ ਕਿ ਵੀ ਗੁਰੂ ਸਾਹਿਬ ਇਹ ਸੱਤ ਚੀਜ਼ਾਂ, ਮੈਂ ਜਿਹੜੀ 6-7 ਚੀਜ਼ਾਂ ਦੱਸੀਆਂ, ਹਰ ਜਗ੍ਹਾ ਉਹਨਾਂ ਨੇ ਆਪਣਾ ਇਮਪ੍ਰਿੰਟ ਪਾਇਆ। ਅਸੀਂ ਵੀ ਕੋਸ਼ਿਸ਼ ਕਰੀਏ ਉਹ ਸਾਰੀ ਜਗ੍ਹਾ ਅਸੀਂ ਇਮਪ੍ਰਿੰਟ ਪਾਈਏ। ਅਸੀਂ ਅਗਰ ਇੰਜੀਨੀਅਰ ਅਸੀਂ ਸੋਚੀਏ ਕਿ ਵੀ ਅਸੀਂ ਸ਼ਸਤਰ ਵਿੱਦਿਆ ਵੀ ਸਿੱਖੀਏ, ਕਿਉਂਕਿ ਸਾਡੇ ਗੁਰੂ ਆ, ਸਾਡੀ ਵਿਰਸਾ, ਸਾਡਾ ਵਿਰਾਸਤ ਹੈ, ਹਰ ਚੀਜ਼ ਅਸੀਂ ਸਿੱਖੀਏ। ਔਰ ਹੋ ਸਕਦਾ ਪੋਸੀਬਲ ਹੈ, ਕਿਉਂਕਿ ਟੂਲਸ ਉਹਨਾਂ ਨੇ ਦਿੱਤੇ ਹੋਏ ਆ, ਜਿਵੇਂ ਇਹ ਟੂਲ ਹੈ, ਅਗਰ ਅਸੀਂ ਨਾ ਯੂਜ਼ ਕਰੀਏ, ਇਹਦੇ 'ਚ ਹਰ ਚੀਜ਼ਾਂ ਹੋ ਸਕਦੀਆਂ, ਇੰਟਰਨੈਟ ਵੀ ਆ ਸਕਦਾ, ਐਪਸ ਵੀ ਆ ਸਕਦੀਆਂ, GPS ਵੀ ਆ ਸਕਦਾ, ਐਕਸਲਰੋਮੀਟਰ ਵੀ ਆ ਸਕਦਾ, ਜੈਰੋਸਕੋਪ ਵੀ ਆ ਸਕਦਾ, ਅਸੀਂ ਨਾ ਯੂਜ਼ ਕਰੀਏ ਉਹ ਹੋਰ ਗੱਲ ਹੈ, ਪਰ ਉਹ ਟੂਲ ਸਾਨੂੰ ਦਿੱਤੇ ਹੋਏ। ਉਹਦੇ ਨਾਲ ਮੈਂ ਖਤਮ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਜਸਪ੍ਰੀਤ ਸਿੰਘ ਜੀ,